एक सिगरेट दे मैं कान च मार यार वाह रे भाई माइया बच्चे वाह वाह मेरे कोई भी वो गल ना जुगत तो बगैर करते ही नहीं यार मैं कहना वा लेकिन शुक्र अल्हम्दुलिल्लाह अल्लाह पाक दा बड़ा एहसान है कि मैं जो भी फैसलाबाद जाना ना बड़ी इज्जत देंदे ने बई इन्ना प्यार करदे ने इन्ना प्यार करदे ने कि अल्लाह पाक मैं कहना कि पूरे फैसलाबाद नूं जिंदगियां तंदुरुस्तियां देवे इन्ना प्यार करदे ने हालांकि आप बहुत बरीक आदमी ने सारे लेकिन यकीन करो कि असीं एक ड्रामा कर रहे थे वो मुंडे पांच छे रोज ड्रामा देखना अल्लाह दे हुक्म नाल लगो इंज मेहनत करी दी उत्थे जाके अपना चाचा किथे तट चाचा जिथे भी होवे उन्हें जाना वाजियां दे काम ते ही क्योंकि खान साहब जदों दा आया वा गल उधर ही लै जांदे ने अच्छा तुहाडे वाला साहब बाबा सोमी जी उन्हां दी भी माशाल्लाह बड़ी बड़ी गल मशहूर होई है नहीं बाबे गुगू दी भी साजन दा जिहड़ा सखावत तों वड्डा ओह मैं बाबे गुगू दी बड़ियां बड़ियां गल्लां ने उर्दू बोलदे ने जान के टेंपो ना चेजे ना उर्दू रखी है हां जी मजाइया कहंदे बेटे बाबा साहब तो जड़े बड़े ने उन्होंने हुण ना फड़ाया ना ओनू कजन नु ना है छोटा सी इन्ना किसी ते ओनू ना अपना मोबाइल किते फड़ा बैठे ते ओ गया छत ते हैं अद्धे पौने घंटे बाद वापस आ अच्छा आण के ਭਾਜੀ ਹੋਰਾਂ ਪੁੱਛਿਆ ਬਾਬੇ ਗੁੱਗੂ ਨੇ ਕਿ ਉਹ ਬੇਟਾ ਤੈਨੂੰ ਮੈਂ ਫੋਨ ਫੜਾਇਆ ਸੀ ਫੋਨ ਦੇ ਕਹਿੰਦਾ ਭਾਜੀ ਉਹ ਤੇ ਡਿੱਗ ਪਿਆ ਕਹਿੰਦਾ ਸੱਚ ਬਤਾ ਕਹਾਂ ਹੈ ਵੋ ਫੋਨ ਕਹਿੰਦਾ ਉਹ ਤੋਂ ਗਿਰ ਗਿਆ ਕਹਿੰਦਾ ਕਿਤਨੇ ਮੈਂ ਗਿਰਾ ਕਿਤਨੇ ਮੈਂ ਗਿਰਾ यार बाबा गुगू भी शरारा यार वाह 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 इशारा भी कर रहे हैं नाल कि कितने में गिरा है नहीं यार मैं कहना कि मैं पिछले शो च अपने जी गल सुनाई सी कि मैं पता नहीं बाहर कितने गया तो मैं एक बंदा मिलया तो मैं कहता यार जो भी है ना ताड़ी कहता है जोड़ी जी ना सजावन नाज ना बहुत अच्छी बनती सखावत तो सारे कटिया कर बेटे बड़ी खिदमत कर रहे रोज ही जा रहे बाबा चाह भी पिया रहे खिदमत भी कर रहे है एक मुंडा कहंदा बाबा जी असि तुहाडे प्यार नूं आंदे कहंदे बेटे असि भी अगो बमा सादा तुहाडी खिदमत कर रहे लेकिन सतवी क्लास तक मैं पढ़े उस तो बाद मैं ड्रामे का शौक हो गया जिंदगी याद होगा सब तो पहला ड्रामा सब तो पहला ड्रामा कित ओपन एयर बागे जना नहीं आउटडोर इस पहले नहीं कभी छत बह के बस उचे रेसल हो चुकी मेनू नहीं रखा एंट्री नहीं हो सकती एंट्री रखी तेन याद एक ड्रामा सरगोधे के कि असी ड्रामा करन गए अमर सोना साहब ते उत्थे ना एक करैक्टर मुंडा फिर रहा है जिहड़ा कि ना सानू ना सलाम दुआ लै रहे ना साडे हुण हुंदा ना कि भी लौरों असी आए हां ते ओह है जूनियर मुंडा पैंट शर्ट पाई कदी इधर जा रहा कदी इधर जा रहा तीन रैसलां असी कीतियां उत्थे सरगोधे के किथे साजन नूं याद होएगा ते ओह कह रहा थोड़ा सा इधर ओके असी ना विच ही पए हां कि यार पता नहीं कौन है की खबर एक्टर है आउटडोर जावांगे ते मुंडे पै जांदे ने जोड़ा करदे ने गल्लां करदे ने ठीक पुलिस वाले दा उहदा रोल है ते इह हुण असीं ना उहदी सारे वेख रहे आ स्पैशल उहदी एंट्री कि यार इह करदा की है उदों दा किसे नूं आंदोआ लै रहा ना गल कर रहा ते पुलिस वाले ते इंज अंदर वड़िया
ਤੇ ਅੰਦਰ ਵੜਦਿਆਂ ਕਹਿੰਦਾ ਕਹਿੰਦਾ ਓਏ ਖਬਰਦਾਰ ਇੱਥੋਂ ਕੋਈ ਨਾ ਨੱਠੇ ਕਾਨੂੰਨ ਆਪ ਹਿੱਲੇਗਾ ਠੀਕ ਗੱਲ ਕੋਈ ਨਾ ਹਿੱਲੇ ਕਾਨੂੰਨ ਆਪ ਹਿੱਲੇਗਾ ਕੋਈ ਨਾ ਨੱਠੇ ਕਾਨੂੰਨ ਆਪ ਕਾਨੂੰਨ ਆਪ ਮੈਂ ਕਹਿੰਦਾ ਅਸੀਂ ਪਿੱਛੇ ਲੰਮੇ ਪੈ ਗਏ ਆ ਕਿ ਵੀ ਤਿੰਨ ਦਿਨ ਤੋਂ ਸਾਡਾ ਸਾਹ ਖੁਸ਼ ਕੀਤਾ ਘੋਰੇ ਉੱਤੇ ਸਟੇਜ ਤੇ ਕੀ ਕਰੇਗਾ ਜਾ ਕੇ ਪ੍ਰਾਊਡਨੈਸ ਨਾ ਉਹ ਗੱਲ ਇੰਜ ਹੁੰਦੀ ਕਿ ਵੀ ਖਬਰਦਾਰ ਇੱਥੋਂ ਕੋਈ ਨਾ ਹਿੱਲੇ ਕਿਉਂਕਿ ਕਾਨੂੰਨ ਆਪ ਹਿੱਲੇਗਾ ਤੇ ਕਹਿੰਦਾ ਖਬਰਦਾਰ ਇੱਥੋਂ ਨੱਠੇ ਕੋਈ ਨਾ ਕਾਨੂੰਨ ਆਪ ਹਿੱਲੇਗਾ ਇੱਧਰ ਆਏ ਨਾ ਮੈਂ ਕਿਹਾ ਤੂੰ ਪਿੱਛੇ ਤੁਹਾਡਾ ਸਾਹ ਸਿਖਾਇਆ ਤੇ ਉੱਥੇ ਜਾ ਕੇ ਫੰਬਲ ਹੋਣ ਡਿਆ ਉਹ ਨੀ ਅਯੂਬ ਮਿਰਜ਼ਾ ਸਾਹਿਬ ਨੇ ਪੁੱਠੀ ਗੱਲ ਹਾਂ ਪੁੱਠੀ ਜੂਤ ਕਰਤੀ ਅਸੀਂ ਅਕਸਰ ਡਰਾਮਿਆਂ 'ਚ ਕੀਤੀ ਹੋਈ ਹੈ ਕਿ ਜੀ ਇਹਨਾਂ ਬਾਸੀ ਨਹਿਰ 'ਚ ਸੁੱਟ ਇਹ ਜੂਤ ਹਾਂ ਠੀਕ ਹੈ ਤੇ ਅੱਗੋਂ ਅਸੀਂ ਇਹਦੀ ਉਹ ਪੁੱਠੀ ਕਰ ਲਏ ਉਹ ਕਹਿੰਦਾ ਆਹ ਏਡਾ ਪਾਗਲ ਹੀ ਇਹਨੇ ਨਾ ਨਹਿਰ ਹੀ ਸਾਰੀ ਬੱਸ 'ਚ ਸੁੱਟਤੀ ਛੇ ਫੁੱਟ ਸਾਢੇ ਪੰਜ ਫੁੱਟ ਉਹਦਾ ਕੱਦ 6 ਫੁੱਟ ਦੇ ਬਾਬਾ ਜਵਾਨ ਤੇ ਸਲੀਮ ਅਲਬੇਲਾ ਸਾਈਡ ਤੇ ਨੌਕਰ ਬਣਿਆ ਤੌਲੀਆ ਰੱਖਿਆ ਤੇ ਐਂਟਰੀ ਕਰ ਰਿਹਾ ਤੇ ਉਹਨੂੰ ਕਹਿੰਦਾ ਤੇ ਉਹ ਅੱਗੋਂ ਭਲਵਾਨ ਬਦਮਾਸ਼ ਬਣ ਕੇ ਆਇਆ ਸ਼ਗਿਰਦ ਤੇ ਉਹਨੂੰ ਕਹਿੰਦਾ ਸਲੀਮ ਅਲਬੇਲਾ ਨੂੰ ਕਹਿੰਦਾ ਕਹਿੰਦਾ ਬਾਂਹ ਫੜ ਤੇ ਉਹਨੇ ਐਂ ਕਰਕੇ ਬਾਂਹ ਫੜੀ ਕਹਿੰਦਾ ਛਡਾਵਾਂ ਕਹਿੰਦਾ ਛਡਾਓ ਕਹਿੰਦਾ ਹੋਰ ਘੁੱਟ ਕੇ ਫੜ ਲੈ ਤੇ ਉਹਨੇ ਨਾ ਹੋਰ ਘੁੱਟ ਦਿੱਤੀ ਤੇ ਸਲੀਮ ਅਲਬੇਲਾ ਨੂੰ ਫਿਰ ਕਹਿੰਦਾ ਹੋਰ ਘੁੱਟ ਲੈ ਤੇ ਉਹਨੂੰ ਹੋਰ ਘੁੱਟ ਦਿੱਤੀ ਤੇ ਹੁਣ ਨਾ ਸਲੀਮ ਅਲਬੇਲੇ ਜਿਵੇਂ ਹੁੰਦਾ ਨਾ ਕਿ ਗੱਲ ਤੇ ਇੰਜ ਕਿ ਛੱਡ ਵੇਖਿਆ ਕੈਸੀ ਛੁਡਾਈ ਸਲੀਮ ਨੂੰ ਕਹਿੰਦਾ ਛੱਡ ਤੇ ਉਹ ਹੋਰ ਘੁੱਟੀ ਜਾ ਰਿਹਾ ਇੱਕ ਵਾਰੀ ਦੋ ਵਾਰੀ ਤੀਜੀ ਵਾਰੀ ਸੱਚੀ ਮੁੱਚੀ ਦੀ ਗੱਲ ਬੜਿਆਂ ਚੈਨਲਾਂ ਤੇ ਸੁਣਾਈ ਗੱਲ ਸੱਚੀ ਮੁੱਚੀ ਕਿਸੇ ਪਿੰਡ ਚ ਡਰਾਮਾ ਕਰਨ ਗਏ ਨੇ ਪਾਸ਼ੌਕਾ ਤੇ ਉਹ ਖੈਰ ਗੱਲ ਤੇ ਹੁਣ ਪਿਕਚਰਾਈਜ਼ ਵੀ ਜਗ੍ਹਾ ਜਗ੍ਹਾ ਤੇ ਹੋ ਗਈ ਹੈ ਲੇਕਿਨ ਅਸਲ ਪਾਸ਼ੌਕੇ ਹੋਣ ਦਾ ਵਾਕਿਆ ਗੁਜਰਾਂ ਦੇ ਆਰਟਿਸਟ ਪਾਸ਼ੌਕਾ ਉਹ ਕਿਸੇ ਪਿੰਡ ਚ ਡਰਾਮਾ ਕਰਨਗੇ ਤੇ ਪਿੰਡ ਦੇ ਕਿਸੇ ਚੰਗੇ ਜਿਹੜਾ ਕੋਈ ਨੰਬਰਦਾਰ ਹੈ ਜਾਂ ਕੋਈ ਚੌਧਰੀ ਉਹਨੇ ਚਾਹ ਚੂਹ ਤੇ ਬੁਲਾਇਆ ਸਾਰਿਆਂ ਨੂੰ ਤੇ ਕਹਿੰਦਾ ਬੈਠੋ ਜੀ ਉਹ ਮੁੰਡਿਆ ਪਾਣੀ ਦਾ ਇੰਤਜ਼ਾਮ ਕਰ ਤੇ ਉਹ ਮੁੰਡਾ ਗਿਆ ਅੱਧੇ ਘੰਟੇ ਬਾਅਦ ਆਇਆ ਕਹਿੰਦਾ ਲਓ ਜੀ ਪਾਣੀ ਦਾ ਇੰਤਜ਼ਾਮ ਹੋ ਗਿਆ ਤੇ ਉਹ ਚੌਧਰੀ ਪਾਸ਼ੋ ਕਰ ਕਹਿੰਦਾ ਲਓ ਬੈਠੋ ਫਿਰ ਮੈਂ ਤੇਰਾ ਨਹਾ ਕੇ ਆਇਆ ਜੈਨੂਨ ਵਾਕਿਆ ਸ਼ੌਕੇ ਦਾ ਜੈਨੂਨ ਹੋਇਆ ਯਾਰ ਵੈਸੇ ਗੱਲਾਂ ਤੇ ਬਹੁਤ ਨੇ ਪਾਪੀ ਦਾ ਦਿੱਤਾ ਉਹ ਕਾੜੇ ਵਾਲਾ ਉਹ ਇੱਕ ਡਰਾਮਾ ਅੱਲਾ 100 ਵਾਰੀ ਜਨਤਾ ਚ ਘਰ ਕਰੇ ਸ਼ਹਿਜ਼ਾਦ ਜੈਦੀ ਨੂੰ ਉਹ ਇੱਕ ਰੋਲ ਕਰਦਾ ਸੀ ਅੱਛੂ ਦਾ ਅੱਛੂ ਬਦਮਾਸ਼ ਅੱਛੂ ਬਦਮਾਸ਼ ਤੇ ਉਹਦਾ ਹੈਗਾ ਸੀ ਕਿ ਨਹੀਂ ਅੱਛੂ ਨਹੀਂ ਕਾਸ਼ਿਫ ਕਾਸ਼ਿਫ ਕਹਿੰਦਾ ਡਰਾਮਾ ਲੱਗਾ ਤੇ ਰੋਲ ਕਰ ਰਿਹਾ ਪਾਪੀ ਦਾ ਦਿੱਤਾ ਕਾਸ਼ੂ ਨਾ ਆਏ ਮੈਂਡਾ ਇੰਜ ਦੀਆਂ ਕਰਕੇ ਨਾ ਤੇ ਸ਼ਾਮ ਆਖ ਦਿਨ ਤੇ ਮੈਂ ਹਨੇਰ ਪਾ ਦੇ ਸਾਂ ਜੈਨੂਨ ਵਾਕਿਆ ਡਰਾਮਾ ਮੁੱਕਿਆ ਤੇ ਜਦੋਂ ਭਾ ਉਹ ਨਿਕਲਿਆ ਨਾ ਭਾਪੀ ਦਾ ਦਿੱਤਾ ਤੇ ਉਹ ਕਿਤੇ 2-3 ਬੰਦੇ ਉਹਦੇ ਪਿੱਛੇ ਲੱਗ ਗਏ ਗਲੀ 'ਚ ਉਹਨਾਂ ਬਕਾਇਦਾ ਫੜ ਲਿਆ ਫੜ ਕੇ ਇੱਕ ਬੈਠਕ 'ਚ ਲੈ ਗਏ ਤੇ ਬਕਾਇਦਾ ਕੁੱਟਿਆ ਕਹਿੰਦਾ ਸਾਡਾ ਚੌਧਰੀ ਪਿੰਡ 'ਚ ਲਾਈਟਾਂ ਲਵਾ ਲਵਾ ਥੱਕ ਗਿਆ ਤੇ ਤੂੰ ਕਹਿੰਦਾ ਮੈਂ ਹਨੇਰ ਕਰ ਦਿਆਂਗਾ ਕੈਸੇ ਕੈਸੇ ਲੋਕ ਨੇ ਉਹ ਡਰਾਮੇ 'ਚ ਕਹਿੰਦਾ ਉਹ ਸੱਚੀ ਮੁੱਚੀ ਉਹਨੂੰ ਕੁੱਟ ਰਹੇ ਨੇ ਕਹਿੰਦਾ ਸਾਡਾ ਚੌਧਰੀ ਪਿੰਡ 'ਚ ਲਾਈਟਾਂ ਲਵਾ ਲਵਾ ਥੱਕ ਗਿਆ ਤੇ ਤੂੰ ਕਹਿੰਦਾ ਮੈਂ ਹਨੇਰ ਕਰ ਦਿਆਂਗਾ ਦਪਾਲਪੁਰ ਹੈ ਹੀ ਇੰਜ ਦਾ ਖਾਸਾ ਦਪਾਲਪੁਰ ਜਿੱਥੇ ਡਰਾਮਾ ਹੋ ਰਿਹਾ ਹੁੰਦਾ ਨਾ ਜਿਹੜਾ ਜਿੱਥੇ ਉਹ ਸੈਨਮੇ 'ਚ ਡਰਾਮਾ ਹੁੰਦਾ ਸੀ ਤੇ ਉੱਥੇ ਨਾ ਜੀ ਤੁਸੀਂ ਸੁੱਤੇ ਪਏ ਹੋ ਤੇ ਜੀ ਕਰੇ ਲਾਗੇ ਸੱਪ ਵੀ ਐਂ ਬੈਠਾ ਤੁਹਾਡੇ ਉਹ ਜਗ੍ਹਾ ਇੰਜ ਦੀ ਤੇ ਮੈਂ ਵੀ ਉੱਥੇ ਇੱਕ ਡਰਾਮਾ ਕੀਤਾ ਤੇ ਉਹਦੇ ਵਿੱਚ ਮੈਂ ਰਾਣਾ ਬਣਿਆ ਤੇ ਹਰ ਗੱਲ ਦੇ ਨਾਲ ਮੈਂ ਕਿਹਾ ਰਾਣਾ ਆ ਗਿਆ ਟੈਨਸ਼ਨ ਨਹੀਂ ਲੈ ਹੈਂ ਹੁਣ ਕਹਿੰਦਾ ਸਾਰੇ ਰਿਸ਼ਤੇ ਸਾਰਿਆਂ ਦੇ ਹੋ ਜਾਣਗੇ ਰਾਣਾ ਆ ਗਿਆ ਗੱਲ ਚੱਲ ਰਹੀ ਤੇ ਹਿੱਟ ਰੋਲ ਹੁਣ ਰਾਣਾ ਹੈ ਬਦਮਾਸ਼ ਹੈ ਚੌਧਰੀ ਟੈਪ ਹਿੱਟ ਰੋਲ ਹੋ ਗਿਆ ਤੇ ਮੈਂ ਕਿਹਾ ਰਾਣੇ ਹੈਗੇ ਆ ਕੋਈ ਕੰਮੀ ਨਹੀਂ ਹੈਗੇ ਤੇ ਹਾਲ ਚੋਂ ਇੱਕ ਬੰਦੇ ਨੇ ਸਿੱਧਾ ਪਸਤੌਲ ਹੀ ਕਰ ਲਿਆ ਕਹਿੰਦਾ ਕਿਹੜਾ ਰਾਣਾ ਤੂੰ ਹੁਣ ਪਸਤੌਲ ਸਿੱਧਾ ਕਰ ਲਿਆ ਹੁਣ ਮੈਂ ਪਸਤੌਲ ਵੇਖਿਆ ਤੇ ਮੈਂ ਹਾਲ ਚੋਂ ਬੰਦੇ ਕਹਿੰਦੇ ਉਹ ਕੋਈ ਨੀ ਕੋਈ ਨੀ ਕੋਈ ਨੀ ਭਾਅ ਜੀ ਇਹ ਡਰਾਮੇ ਦਾ ਰੋਲ ਹੈ ਹੈਂ ਕਹਿੰਦਾ ਨਹੀਂ ਤੂੰ ਹੁਣ ਰਾਣਾ ਨਾ ਕਹੀਂ ਆਪਣੇ ਆਪ ਨੂੰ ਹੈ
ਤੇ ਹੁਣ ਮੈਂ ਅੱਗੋਂ ਰਾਣਾ ਮਰ ਗਿਆ ਮਰ ਗਿਆ ਹੁਣ ਮੈਂ ਅੱਗੋਂ ਕਹਿ ਰਿਹਾ ਕਿ ਰਾਣਾ ਨਹੀਂ ਜੀ ਚੰਗੜ ਸਾਹਿਬ ਆ ਗਏ ਨੇ ਤੇ ਉਹ ਹੁਣ ਕਲੈਪ ਹੋਵੇ ਤੇ ਉਹਨੂੰ ਹੋਰ ਗੁੱਸਾ ਚੜੇ ਰਾਣੇ ਚੰਗੜ ਹੋ ਗਿਆ ਕਹਿੰਦਾ ਕਹਿੰਦਾ ਰਾਣਿਆਂ ਦੀ ਨਿਕਾਤੀ ਕਰਾਤੀ ਅੱਗੋਂ ਚੰਗੜ ਹੋ ਗਏ ਖਾਨ ਸਾਹਿਬ ਮੈਂ ਪਿੱਛੇ ਵਿੰਗ ਦੇ ਵਿੱਚ ਹੁਣ ਮੇਰੇ ਨਾਲ ਸਾਰੇ ਐਂਟਰੀ ਕਰ ਰਹੇ ਨੇ ਮੈਂ ਪਸਤੌਲ ਵੱਲ ਧਿਆਨ ਹੈ ਮੈਂ ਬੜਾ ਐ ਹੋ ਰਿਹਾ ਜਿੱਧਰ ਮੈਂ ਹੁੰਦਾ ਉੱਧਰ ਨੂੰ ਉੱਧਰ ਨੂੰ ਲੈ ਜਾਂਦਾ ਖਾਨ ਸਾਹਿਬ ਮੈਂ ਪੜਦੇ ਦੇ ਪਿੱਛੋਂ ਵਿੰਗ ਚ ਵੇਖਿਆ ਤੇ ਕੋਈ ਵੀ ਨੀ ਨਜ਼ਰ ਆ ਰਿਹਾ ਮੈਨੂੰ ਹੁਣ ਮੈਂ ਕੱਲਾ ਹੀ ਹਾਂ ਖੈਰ ਮੈਂ ਵੀ ਹਿੰਮਤ ਭਰ ਕੇ ਮੈਂ ਕਿਹਾ ਮਾਰ ਹੀ ਦੇਗਾ ਨਾ ਭੱਜੋ ਇੱਥੋਂ ਮੈਂ ਖਾਨ ਸਾਹਿਬ ਮੈਂ ਬਾਹਰ ਨੂੰ ਨਿਕਲਿਆ ਵਿੰਗ ਚ ਕੋਈ ਨਹੀਂ ਬੰਮਾ ਪ੍ਰੋਡਿਊਸਰ ਮੇਕਅਪ ਮੈਨ ਸਾਰੇ ਹੀ ਭੱਜ ਗਏ ਮੈਂ ਜਿੱਧਰ ਜਾ ਰਿਹਾ ਕੱਲਾ ਹੀ ਹਾਂ ਕੋਈ ਵੀ ਨਹੀਂ ਮੈਂ ਸਲੀਮ ਅਲਬੇਲਾ ਤੇ ਇੱਕ ਕੁੜੀ ਸੀ ਜਿਹੜੀ ਅਸੀਂ ਲਾਹੌਰੋਂ ਗਏ ਸਨ ਤੇ ਉਹ ਨਾ ਅਸੀਂ ਉਹਨੂੰ ਕਿਹਾ ਗਿਆ ਸਾਡੇ ਅਸੀਂ ਨਾ ਆਪਣੇ ਸੀਨ ਲੈਦਾ ਕਰ ਲਾਂਗੇ ਠੀਕ ਹੈ ਤੇ ਅਸੀਂ ਮੈਂ ਤੇ ਸਲੀਮ ਤੇ ਕੁੜੀ ਅਸੀਂ ਆਪਣੇ ਦੋ ਤਿੰਨ ਸੀਨ ਬਣਾ ਲਏ ਉਹ ਜੀ ਕੋਈ ਤੀਸਰੇ ਕਿਸ਼ੋਰ ਤੇ ਨਾਲ ਪੁਲਿਸ ਦਾ ਛਾਪਾ ਪਿਆ ਸਲੀਮ ਅਲਬੇਲਾ ਕਰ ਰਿਹਾ ਸੀ ਵਿੱਚ ਰੋਲ ਆਪਣਾ ਖੁਸਰੇ ਦਾ ਉਹ ਵੀ ਮੈਂ ਵੀ ਕੰਧਾ ਟੱਪੇ ਅਸੀਂ ਪਿੱਛੋਂ ਤੇ ਦੌੜੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਇੰਜ ਇੱਕ ਗਲੀ ਪਏ ਹਾਂ ਤੇ ਦੌੜੀ ਜਾ ਰਹੇ ਹਾਂ ਦੌੜੀ ਜਾ ਰਹੇ ਹਾਂ ਦੌੜੀ ਜਾ ਰਹੇ ਦੌੜੀ ਜਾ ਰਹੇ ਹਾਂ ਤੇ ਕੋਈ ਦਸਾਂ ਕੁ ਮਿੰਟਾਂ ਬਾਅਦ ਇੰਜ ਕਰਕੇ ਮੇਨ ਸੜਕ ਆਈ ਹੈ ਤੇ ਇੰਜ ਕਰਕੇ ਨਾ ਲੇਡੀਜ਼ ਕੱਪੜੇ ਪਾਏ ਭੱਜੇ ਪਏ ਲੋਧਰਾ ਡਰਾਮਾ ਕਰਨ ਚਲੇ ਗਏ ਜੀ ਅਫਜ਼ਲ ਖਾਨ ਸਾਹਿਬ ਤੇ ਹਾਜੀ ਨਾਇਤ ਬੇਲੀ ਸਾਹਿਬ ਸਾਡੇ ਨਾਲ ਅੱਛਾ ਅੱਛਾ ਜੀ ਤੇ ਉੱਥੇ ਨਾ ਜੀ ਇੱਕ ਡਰਾਮਾ ਚੱਲ ਪਿਆ ਤੇ ਇੱਕ ਰੰਗੀਨ ਮੰਜਾ ਆਇਆ ਹਾਲ ਚ ਅੱਛਾ ਤੇ ਹੁਕਾ ਆਇਆ ਇੱਕ ਬੰਦੇ ਨੇ ਲਿਆ ਕੇ ਰੱਖਿਆ ਹੁਣ ਉੱਥੇ ਹੁਣ ਚੌਧਰੀ ਆ ਕੇ ਬੈਠਾ ਤੇ ਕਾਮੇ ਥੱਲੇ ਬਹਿ ਗਏ ਹੁਣ ਜਦੋਂ ਮੈਂ ਗੱਲ ਕਰ ਰਿਹਾ ਤੇ ਚੌਧਰੀ ਦਾਤ ਕੀ ਦੇ ਰਿਹਾ ਆ ਲੋਏ ਗੁੜ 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 ਦੁਰ ਕੁਤੀਕ ਦੀ ਕੁਤੀਕ ਬੇਸ਼ੱਕ ਲਾ ਲੈ ਨਾਕਾ ਇਹਨੂੰ ਲੈ ਜਾਣਾ ਹੀ ਉਹ ਕਾਕਾ ਹਾਜੀ ਨਾਇਤ ਬੇਲੀ ਸਾਹਿਬ ਤੇ ਮੈਂ ਉਹਨਾਂ ਨੂੰ ਜਦੋਂ ਅੱਗੋਂ ਗੱਲ ਕਰਾਂ ਤੇ ਹੁਣ ਮੇਰੇ ਤੇ ਚੌਧਰੀ ਦੀ ਸੂਈ ਅੜੀ ਹੈ ਓਏ ਆ ਲੋਏ ਗੁੜ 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 ਦੁਰ ਕੁਤੀਕ ਦੀ ਕੁਤੀਕ ਲਓ ਜਰਾ ਮੈਂ ਸਾਜਨ ਸਾਹਿਬ ਤੁਹਾਡੇ ਲਈ ਇੱਕ ਸਰਪ੍ਰਾਈਜ਼ ਰੱਖਿਆ ਸੀ ਮੈਂ ਕਹਿੰਦਾ ਜਰਾ ਉਹ ਸਰਪ੍ਰਾਈਜ਼ ਮੈਂ ਓਪਨ ਕਰਾਂ ਜਰਾ ਹੁਣ ਇਹ ਜੀ ਸਾਡੀ ਹਾਂਡੀ ਤੇ ਬਸ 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 ਥੋੜੀ ਕੱਟ ਥੋੜੀ ਬਸ ਲਓ ਜੀ ਸਰਪ੍ਰਾਈਜ਼ ਚ ਪੈ ਗਿਆ ਜੀ ਇਹ ਫਰਾਈ ਬਣ ਗਿਆ ਨਹੀਂ ਸੁਭਾਨ ਅੱਲਾ ਦੇਸੀ ਕਿਉਂ ਆਇਆ ਜੀ ਕੀ ਬਾਤ ਪਿੰਡ ਦਾ ਦੇਸੀ ਘਿਓ ਹੈ ਜੀ ਮੈਂ ਕਹਿੰਦਾ ਕਿ ਸ਼ਲਜਮ ਗੋਸ਼ਤ ਹੋਵੇ ਤੇ ਉੱਤੇ ਦੇਸੀ ਘਿਓ ਦਾ ਤੜਕਾ ਨਾ ਹੋਵੇ ਯਾਨੀ ਕਿ ਉਤਲੀ ਤੈ ਜ਼ਰਾ ਕਿ ਤੇ ਮੈਂ ਕਹਿੰਦਾ ਕਿ ਇਹ ਘਿਓ ਕਿਵੇਂ ਬਣਦਾ ਭਲਾ ਕਿਵੇਂ ਬਣਦਾ ਜੀ ਹੁਣ ਤੁਸੀਂ ਦੱਸੋ ਜੀ ਇਹ ਚਾਟੀ ਇਹ ਜਨਾਬ ਮੱਝ ਦਾ ਦੁੱਧ ਲੈਂਦੇ ਹਾਂਜੀ ਸ਼ੁਕਰ ਅਲਹਮਦੁਲਿਲਾ ਇਹਨੂੰ ਦੇਸੀ ਘਿਓ ਨਾਲ ਕਿਉਂ ਪਿਆਰ ਕਿਉਂ ਜੀ ਇਹ ਵੱਡਾ ਅੱਜ ਦੇ ਘਰ ਵਾਲਾ ਜਿਹੜਾ ਜਿਹਨੂੰ ਇੱਕ ਸ਼ੌਂਕ ਨਾ ਕਰ ਲਾ ਮੱਝ ਦੇ ਘਰ ਵਾਲਾ ਅੱਜ ਦੇ ਘਰ ਵਾਲਾ ਯਾਨੀ ਕਿ ਉਹਦੀ ਇੱਜ਼ਤ ਵੀ ਕਰ ਰਿਹਾ ਕਿ ਹੋਰੇ ਕਦੀ ਖਾਣਾ ਨਾ ਪੈ ਜੇ ਅੱਛਾ ਅੱਜ ਤੁਹਾਡੇ ਕੋਲ ਫੜਿਆ ਨਹੀਂ ਜਾਏਗਾ ਕਿ ਛੋਟਾ ਕਿ ਵੱਡਾ ਕੀ ਬਾਤ ਉਹ ਹੀ ਵੱਖਰੀ ਹੈ ਦੇਸੀ ਕਿ ਹੁੰਦੀ ਹੈ ਜੀ ਹਾਂ ਹਾਂ ਕੀ ਬਾਤ ਅੱਛਾ ਹੁਣ ਇੱਕ ਹੋਰ ਗੱਲ ਹੈ ਕਿ ਇਹਨੂੰ ਬਹੁਤਾ ਵੀ ਗਰਮ ਨਹੀਂ ਕਰਨਾ ਹਾਂਜੀ ਮਤਲਬ ਜੇ ਸੜਨ ਲੱਗ ਪਵੇ ਤੇ ਫਿਰ ਉਹ ਜੀ ਡੈਕਾ ਨਹੀਂ ਰਹਿੰਦਾ ਚੁੱਕੇ ਤਰ੍ਹਾਂ ਸੋਣੀ
ਫੌਰੀ ਟੱਕਣ ਦੇ ਦੇ ਬੇਟਾ ਲੋ ਜੀ ਆਪਣਾ ਖਾਣਾ ਸਾਡਾ ਸਾਰਾ ਰੈਡੀ ਹੈ ਤੇ ਹੁਣ ਅੰਦਰ ਖਾਣੇ ਤੇ ਚਲੀਏ ਆਓ ਆ ਜਾਓ ਖਾਣਾ ਲੋ ਜੀ ਅਸੀਂ ਆ ਗਏ ਹਾਂ ਜੀ ਖਾਣੇ ਤੇ ਅੱਜ ਸਾਜਰ ਅਬਾਸ ਸਾਹਿਬ ਦੀ ਫਰਮਾਇਸ਼ ਸੀ ਕਿ ਗੋਂਗਲੂ ਗੋਸ਼ਤ ਤੇ ਅਮਰ ਸੋਨਾ ਜੀ ਦੀ ਫਰਮਾਇਸ਼ ਸੀ ਕਿ ਪਲਾਓ ਤੇ ਅਸੀਂ ਸਾਰਾ ਕੁਛ ਮਿਕਸ ਕਰ ਲਿਆ ਹੁਣ ਸਾਜਰ ਸਾਹਿਬ ਜੀ ਪਹਿਲੇ ਚਾਵਲ ਲਓਗੇ ਜਾਂ ਰੋਟੀ ਖਾਓਗੇ ਰੋਟੀਆਂ ਵੇਖੋ ਮੈਂ ਚੋਪੜੀਆਂ ਘਰ ਦੀਆਂ ਰੋਟੀਆਂ ਕਿ ਵੀ ਹਾਂਜੀ ਕਰਕੇ ਜੀ ਜੀ ਲਓ ਪਲੇਟ ਲਓ ਉੱਧਰ ਵੀ ਦਿਓ ਪਲੇਟ चावल लेने रोटी की खाना पहले चावल चावल शरीर हाँ सर दस्तरखान माशाल्लाह तुसी है सिलाई मशीन रखना ना पड़ा रोटी खावा ना बाद में चावल लेने टेस्ट कर वैसे ना अज वाकई चावल पहला दिन के मैं घट ही दिल कर रहा खाने लै मसाले मुते पा ला मेरी नानी लगी तेन क्या जो मैं तेन खाने का बहुत खाने का तेन मजा आएगा अच्छा जी वैसे नहीं तलिया अमर सोना ये कह रहा सी के चावलां दे पा के चिकन गोश्त हां जी देख लो मेरा भी दिल कर के मजा ना आवे हां मैं बाल ला आए आए मैं कहो जी मैं पंच सरदार सरदार कमाल साहब वो बच्चे दी किसी दी बर्थडे चिकन कोरमा बिरयानी एक ही हो गया ना कि कोरमा तो हरे बिरयानी पाना कहते नहीं मैं नान मंगाए नवी रीत ना चला दी बई सुभान अल्लाह सची मुच चौल भी कला कला जी पलाओ का क्या बात यार हाथ रखो फौरी बेसर ही हो
ਲੋਧਨਵਾਲਾ ਚੌਧਰੀ ਨਾ ਜੀ ਜਾਂਦੇ ਆ ਸਾਨੂੰ ਚਾਰ ਨਾ ਕਣਕ ਦੀਆਂ ਬੋਰੀਆਂ ਦੇ ਗਿਆ। ਵਾਹ ਹਾਜੀ ਸਾਹਿਬ ਦਾ ਫੈਨ ਹੈ ਜੀ, ਦੇਸੀ ਘਿਓ ਦਾ ਇੱਕ ਡੱਬਾ, ਗੰਨੇ ਸਾਗ ਹੈ ਜੀ, ਮੱਖਣ ਤੇ ਨਾਲ ਚਾਰ ਬੋਰੀਆਂ ਕਣਕ ਦੀਆਂ। ਵਾਹ ਹੁਣ ਉਹ ਹਾਜੀ ਸਾਹਿਬ ਨੂੰ ਮੈਂ ਕਿਹਾ ਹਾਜੀ ਸਾਹਿਬ ਲਾਹੌਰ ਕਿੱਥੇ ਮਿਲਾਂਗੇ ਬਿਰਾਂਗੇ ਕੀ ਕਰੀਏ ਇਹਨਾਂ ਨੂੰ। ਹਾਜੀ ਸਾਹਿਬ ਕਹਿੰਦੇ ਕੋਈ ਨੀ ਕਰ ਲੈਂਦੇ ਹਾਂ, ਖੋਤਾ ਰੇੜੀ ਲਿਆ। ਅੱਛਾ ਮੈਂ ਖੋਤਾ ਰੇੜੀ ਲਿਆਂਦੀ, ਉਹ ਬੰਦੇ ਨੂੰ ਨਾਲ ਲਾ ਕੇ ਅਸੀਂ ਕੋਈ ਚੌਂ ਪੰਜਾਂ ਬੰਦਿਆਂ ਨੇ ਰਲ ਕੇ ਬੋਰੀਆਂ ਅਸੀਂ ਲੱਕ ਲਈਆਂ ਚਾਰ ਖੋਤਾ ਰੇੜੀ। ਅੱਛਾ ਭਾਈ ਸਾਹਿਬ ਤੇ ਮੈਂ ਬਹਿ ਕੇ ਅਸੀਂ ਜਾ ਰਹੇ ਹਾਂ ਗੱਲਾਂ ਮੰਡੀ ਖੋਤਾ ਰੇੜੀ ਤਾਲਣ, ਇਹਨਾਂ ਨੂੰ ਵੇਚ ਦਈਏ, ਵੇਚਣ ਚਲੇ ਗਏ ਆਹੋ ਤੇ ਹੁਣ ਜਿੱਤੇ ਯਾਰ ਹੁਣ ਜਿੱਤੇ ਵੇਚਣ ਗਏ ਗੱਲਾਂ ਮੰਡੀ ਬੜੇ ਆ ਤੇ ਉਸੇ ਚੌਧਰੀ ਦੀ ਆੜਤ ਤੇ ਚਲੇ ਗਏ ਜਿਹਨੇ ਦਿੱਤੀ ਜਾਵੇ ਤੇ ਮੈਂ ਸਦਕੇ ਜਾਵਾਂ ਹਾਜੀ ਸਾਹਿਬ ਦੀ, ਮਤਲਬ ਹਾਜੀ ਸਾਹਿਬ ਦੀ ਬੋਰੀ ਪਲਟਾ ਖਾਧਾ ਉਹਨਾਂ ਨੇ, ਹੁਣ ਵੇਖਿਆ ਉੱਥੇ ਗਏ ਨੇ ਤੇ ਕਹਿੰਦੇ ਸਲਾਮ ਅਲੈਕਮ ਯਾਰ, ਹੈ ਜਿਹੜੀਆਂ ਕਣਕ ਦੀਆਂ ਬੋਰੀਆਂ ਨੇ ਨਾ ਤੇ ਹੁਣ ਉਹ ਅੰਦਰ ਉਹੀ ਚੌਧਰੀ ਨਿਕਲਿਆ, ਹੁਣ ਉਹਨੂੰ ਵੇਖ ਕੇ ਹਾਜੀ ਸਾਹਿਬ ਕੀ ਬੋਲਣੇ, ਕਹਿੰਦੇ ਚੌਈ ਸਾਹਿਬ ਦੱਸੋ ਭਲਾ ਫਟਕਾਰ ਬੰਦੇ ਆ ਲਾਹੌਰ ਕੇ ਲੈ ਕੇ ਜਾਏਗੇ ਜਫਰੀ ਸਾਹਿਬ ਮੇਰੇ ਵਾਲਦ ਸਾਹਿਬ ਵੀ ਤੈਨੂੰ ਪਤਾ ਵੱਡੇ ਹੈਂਜੀ, ਤੇ ਉਹਨਾਂ ਦੇ ਨਾ ਯਾਰ ਸਨ ਨਜ਼ਫੀ ਸਾਹਿਬ ਜਿਨ੍ਹਾਂ ਦੇ ਧੋਤੀ ਪਾਈਏ ਉੱਤੇ ਬਨੈਨ ਸਲੂਕਾ ਜਿਹਾ ਪਾਇਆ ਐ ਨੀ, ਉਹ ਉਹਨਾਂ ਮੇਰੇ ਵਾਲਦ ਸਾਹਿਬ ਦੇ ਬੜੇ ਯਾਰ ਸਨ, ਉਹ ਆਪਣੇ ਘਰ ਆਉਣ ਜਾਣ ਤੋਂ ਬਾਅਦ ਉੱਧਰ ਵੀ ਜਾਈਦਾ ਸੀ ਹੈਂ, ਅਸੀਂ ਉਹਨਾਂ ਨੂੰ ਤਾਇਆ ਜੀ ਕਹਿੰਦੇ। ਅੱਛਾ ਤੇ ਉਹ ਨਾ ਵਾਲਦ ਸਾਹਿਬ ਨੂੰ ਕਿਸੇ ਦੋਸਤ ਨੇ ਨਾ ਕਿਹਾ ਕਿ ਨਾ ਐ ਨਾ ਤੁਸੀਂ ਉਹ ਮੋਟਰਸਾਈਕਲ ਹੈਗੀ ਐ ਤੁਸੀਂ ਲੈ ਲਓ ਯਾਰ, ਬਾਵਾ ਗਣੇ ਮੋਟਰਸਾਈਕਲ ਤੁਸੀਂ ਲੈ ਲਓ ਤੁਸੀਂ ਚਲਾਇਆ ਕਰੋ ਹੈਂ, ਐਨ ਜੋ ਵੀ ਉਹਨਾਂ ਨੇ ਤੈਅ ਹੋਇਆ ਉਹ ਦੇ ਦਿੱਤਾ ਉਹਨੇ, ਪੁਰਾਣਾ ਜਿਹਾ ਘੁਮਾਉਂਦਾ ਸੀ ਹਾਂ ਪੁਰਾਣੇ ਮਾਡਲ ਦਾ, ਉਹ ਨਜ਼ਮੀ ਸਾਹਿਬ ਨਾਲ ਬਾ ਕੇ ਨਾ ਤੇ ਪੁਲ ਚੜਾ ਰਿਹਾ, ਨਹੀਂ ਕਹਿੰਦੇ ਮੇਰੇ ਕੋਲ ਹੋਂਦਾ ਵਾ ਬਾਬਾ ਜੀ ਕਹਿ ਰਹੇ ਨਜ਼ਮੀ ਸਾਹਿਬ ਨੇ ਹੋਂਦਾ ਵੇਖਿਆ ਤੂੰ ਵੇਖ ਕੇ ਕਹਿੰਦੇ ਸੋਮੀ ਨਾ ਇਹ ਲੈ ਜਾਊ ਆਹੋ ਠੀਕ ਹੈ। ਅੱਛਾ ਹੁਣ ਉਹ ਉਹਨੂੰ ਲੈ ਕੇ ਨਾ ਨਜ਼ਮੀ ਸਾਹਿਬ ਨੂੰ ਪਿੱਛੇ ਪਾਇਆ, ਹੁਣ ਯਾਦ ਵੀ ਸਾਨੂੰ ਤੇ ਜਫਰੀ ਸਾਹਿਬ ਉਹ ਪੁਲ ਚੜਾ ਰਹੇ ਨੇ ਹਾਂਜੀ ਚਾਲਦਾ ਨਾ ਪੁਲ ਚੜ ਰਹੇ ਤੇ ਉਹ ਅਚਾਨਕ ਹੀ ਹੋਇਆ ਕਿ ਉਹ ਦੋਵੇਂ ਡਿੱਗ ਪਏ, ਵਾਲਦ ਸਾਹਿਬ ਵੀ ਨਜ਼ਮੀ ਸਾਹਿਬ ਵੀ ਹਾਂਜੀ ਉਹ ਡਿੱਗੇ ਨੇ ਤੇ ਨਜ਼ਮੀ ਸਾਹਿਬ ਵੀ ਬਹੁਤ ਬਰੀਕ ਆਦਮੀ ਉੱਠਣੇ ਕਹਿੰਦੇ ਸੋਮੀ ਤੂੰ ਤੇ ਕਹਿੰਦਾ ਹੋਂਦਾ ਤੇ ਵਾਲਦ ਸਾਹਿਬ ਕਹਿੰਦੇ ਤੇ ਨਜ਼ਮੀ ਹੋਂਦੇ ਡਿੱਗਦੇ ਜੀ ਬਾਬਾ ਜੀ ਪਰਾਂ ਪਲਾਟ ਤੋਂ ਪਰਾਂ ਕੱਲੇ ਹੀ ਐ ਖੋਖੇ ਦੇ ਪਿੱਛੇ ਬਹਿ ਕੇ ਚਾਹ ਪੀ ਰਹੇ ਨੇ, ਉਹ ਤਸਲੀਮ ਬਾਜ਼ ਵੀ ਸ਼ਰਾਰਤੀ ਨੇ ਭੱਜਿਆ ਉੱਥੇ ਪਹੁੰਚਿਆ ਲਾਗੇ ਗਿਆ ਹੀ ਹੈ ਤੇ ਬਾਬਾ ਜੀ ਕਹਿ ਰਹੇ ਨੇ ਕਾਕਾ ਮੇਰੀ ਸੁਣ ਲੈ ਗੱਲ, ਹਰ ਨਸ਼ਾ ਲਾ ਲੈਣਾ ਆਪਣੇ ਆਪ ਨੂੰ, ਇਹ ਚਾਹ ਦਾ ਨਸ਼ਾ ਨਹੀਂ ਲਾਉਂਦਾ ਸ਼ਰਾਰਤੀ ਅੱਗੋਂ ਕਹਿੰਦਾ ਬਾਬਾ ਜੀ ਇਹ ਤਾਂ ਮੈਨੂੰ ਲੱਗਾ ਵਾ, ਕਹਿੰਦਾ ਫਿਰ ਆਪਣੇ ਹਾਣ ਵਾਲਿਆਂ ਨਾਲ ਕਰਨਾ ਪੁੱਤ ਵੱਡਿਆਂ ਨਾਲ ਨਹੀਂ, ਕਹਿੰਦਾ ਬਾਬਾ ਜੀ ਮੈਂ ਤਾਂ ਚਾਹ ਪੀਣੀ ਪੀਣੀ, ਹੁਣ ਬਾਬਾ ਜੀ ਜਿਹੜਾ ਕੱਪ ਪੀ ਰਹੇ ਸਨ ਉਹਦੇ ਥੋੜੀ ਜਿਹੀ ਬਚ ਗਈ ਤੇ ਬਾਬਾ ਜੀ ਨੇ ਉਹੀ ਕੱਪ ਅੱਗੇ ਕਰ ਮਾਨੇ ਪਾਣੀ ਪਾ ਕੇ ਦੇ ਉਹੀ ਕੱਪ ਅੱਗੇ ਕਰਕੇ ਤਸਲੀਮ ਨੂੰ ਕਹਿੰਦੇ ਪੁੱਤ ਐ ਪੀ ਲੈ, ਉਹਨੂੰ ਤਸਲੀਮ ਨੇ ਵੇਖਿਆ ਚਾਹ ਤੇ ਥੋੜੀ ਜਿਹੀ ਆ, ਕਹਿੰਦੇ ਬਾਬਾ ਇਹ ਤੇ ਚਾਹ ਥੋੜੀ ਆ, ਕਹਿੰਦੇ ਪੁੱਤ ਵਿੱਚ ਵਟਾਰਾ ਹੈ ਯਾਰ ਵਾ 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 ਹਾਏ ਹਾਏ ਕੁੱਤੇ ਨੂੰ ਹੋਰ ਆ ਗਿਆ ਹਾਏ ਯਾਰ ਵਾ ਅੱਛਾ ਨਸ਼ੀਲਾ ਗੱਲ ਨਹੀਂ ਦੇਊਗਾ ਸੁਣਾ ਯਾਰ ਨਹੀਂ
ਸਾਡੇ ਗਾਜ਼ੀਆਬਾਦ ਵੀ ਤੁਹਾਨੂੰ ਪਤਾ ਬੜੀ ਬੜੀ ਜੁਗਤ ਹੁੰਦੀ ਹੈ ਸਾਡਾ ਪੁਰਾਣਾ ਸਾਡਾ ਜਿਹੜਾ ਮਹੱਲਾ ਗਾਜ਼ੀਆਬਾਦ ਠੀਕ ਹੈ ਬੜੀ ਬੜੀ ਜੁਗਤ ਹੁੰਦੀ ਉੱਥੇ ਹੁਣ ਨਸ਼ੀਲਾ ਸਾਹਿਬ ਸਾਡੇ ਅੱਲਾ ਬਖਸ਼ੇ ਅੱਲਾ ਪਾਕ ਉਹਨਾਂ ਨੂੰ 100-100 ਵਾਰੀ ਜਨਤਾ ਨੇ ਕਰਕੇ ਉਹ ਉਹਦਾ ਹੋਲੀ ਟੁੱਟਦੇ ਸਨ ਉਹ ਕਿਤੇ ਨਾ ਪਾਨਾ ਸਿਗਰਟਾਂ ਲਈ ਖੋਕੇ ਤੇ ਖਲੋਤੇ ਸਨ ਤੇ ਕੁਛ ਸਿਗਰਟ ਸੁਗਰਟ ਲੈ ਕੇ ਨਾ ਤੇ ਨਿਕਲ ਗਏ ਤੇ ਇੱਕ ਬੰਦਾ ਮੋਟਰਸਾਈਕਲ ਤੇ ਆਇਆ ਤੇ ਆ ਕੇ ਖੋਖੇ ਵਾਲੇ ਨੂੰ ਕਹਿੰਦਾ ਇੱਥੇ ਨਸ਼ੀਲਾ ਸਾਹਿਬ ਖੜੇ ਸਨ ਕਿੱਧਰ ਗਏ ਕਹਿੰਦਾ ਜੀ ਉਹ ਤੇ 2-3 ਘੰਟੇ ਪਹਿਲੇ ਤੇ ਚਲੇ ਗਏ ਨੇ ਆ ਜਾਣ ਡੇ ਜੇ ਪਿਛਲੀ ਦੋ ਨੰਬਰ ਪਰਾਠਿਆਂ ਵਾਲੀ ਹੈ ਉਹ ਪਰਾਠਿਆਂ ਵਾਲੀ ਪੱਟੀ ਦੇ ਲਾਗੇ ਮੈਂ ਬੈਠਾ ਵਾ ਤੇ ਬੜੀ ਭੁੱਖ ਵੀ ਲੱਗੀ ਹੈ ਤੇ ਸ਼ੇਪ ਵੀ ਉਹਦੀ ਵਧੀ ਹੈ ਮੇਰੀ ਹੈ ਤੇ ਹੁਣ ਠੰਡ ਤੋਂ ਬਚਣ ਵਾਸਤੇ ਨਾ ਪੱਟੀ ਦੇ ਲਾਗੇ ਆ ਚਾਦਰ ਬੁੱਕਲ ਮਾਰੀ ਤੇ ਨਸ਼ੀਲਾ ਸਾਹਿਬ ਨਿਕਲੇ ਨੇ ਤੇ ਉਹਨਾਂ ਦਾ ਧਿਆਨ ਮੇਰੇ ਤੇ ਗਿਆ ਸਿੱਧਾ ਮੈਨੂੰ ਵੇਖ ਕੇ ਕਹਿੰਦੇ ਬੇਟੇ ਤੇਰੀ ਦਾੜੀ ਦੀ ਰੇਸ਼ੋ ਦੱਸਦੀ ਹੈ ਤੇਰੀ ਭੁੱਖ ਦੀ ਰੇਸ਼ੋ ਵਧੀ ਹੈ ਸ਼ੇਪ ਨਹੀਂ ਕੀਤੀ ਭੁੱਖ ਵਧੀ ਹੈ ਤੇਰੀ ਕਹਿੰਦੇ ਬੇਟੇ ਮੇਰੇ ਨਾਲ ਚਲੋ ਮੈਂ ਤੁਹਾਡੀ ਰੇਸ਼ੋ ਕੋ ਕੰਮ ਕਰ ਦੂੰਗਾ ਆਹੋ ਕਸ਼ਮੀਰੀ ਸਾਹਿਬ ਅੱਲਾ ਪਾਕ ਤੁਹਾਨੂੰ ਜ਼ਿੰਦਗੀ ਤੰਦਰੁਸਤੀ ਦੇਵੇ ਆਮੀਨ ਬਸ ਸਹੀ ਕਸ਼ਮੀਰੀ ਦੇ ਹਾਂ ਸੋਚੋ ਤੈਨੂੰ ਯਾਦ ਹੋਏਗਾ ਮੈਂ ਫਿਰ ਡਰਾਮਾ ਕਰ ਰਿਹਾ ਤੇ ਸ਼ਾਮੀ 7 ਵਜੇ ਰੈਸਲ ਮੁੱਕੀ ਤੇ ਮੈਨੂੰ ਤੇ ਸਾਜਨ ਨੂੰ ਵੇਖਦੇ ਹਾਂਜੀ ਮਜ਼ੰਗ ਕਲੇਜੀ ਦੀਆਂ ਸੀਖਣਾ ਯਾਦ ਹੈ ਤੈਨੂੰ ਸਾਡੇ ਸੀਨ ਚ ਵੀ ਨੀ ਕੀ ਗੱਲ ਤੇ ਅਸੀਂ ਦੋਵੇਂ ਹਾਂਜੀ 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 ਤੇ ਗੱਡੀ ਚ ਪਾਇਆ ਤੇ ਮਹਿਰਾਨ ਸਿਲਵਰ ਜੇ ਕਲਰ ਦਿੱਤੇ ਮਜ਼ੰਗ ਹੁਣ ਉਦੋਂ ਵੱਡਾ ਲੂਦਾ ਖਾ ਲੈਂਦਾ ਸੀ ਉਦੋਂ ਵੱਡਾ ਕੋਈ ਖਾ ਲੈਂਦਾ ਸੀ ਉਹ ਵੱਡੇ ਕੋਚ ਦੀ ਕਲੇਜੀ ਦੀਆਂ ਸੀਖਾਂ ਹੁਣ ਕਸ਼ਮੀਰੀ ਸਾਹਿਬ 123 ਸੀਖਾਂ ਖਾਧੀਆਂ ਅਸੀਂ 123 ਸੀਖਾਂ ਮੈਂ ਸਾਜਨ ਤੇ ਕਸ਼ਮੀਰੀ ਸਾਹਿਬ ਉਹ ਇੰਨੀ ਨੀ ਤੇ ਉਹਦੀ ਬੋਟੀ ਹੋਣੀ ਉਹ ਗਰਮ ਗਰਮ ਬਾਬਾ ਲਾਈ ਜਾ ਰਿਹਾ ਜਿਹੜਾ ਫੁੱਟਪਾਥ ਤੇ ਪੈਂਦਾ ਸੀ ਯਾਦ ਹੈ ਨਾ ਤੇ ਉਹ ਹੁਣ ਮਜ਼ਾਂਗ ਚੋ ਗੱਡੀ ਨਿਕਲੀ ਤੇ ਇੰਜ ਕਰਕੇ ਜਦੋਂ ਉਹ ਆਬਦ ਮਾਰਕੀਟ ਦੇ ਕੋਲੋਂ ਲੰਘੇ ਆ ਤੇ ਇੰਜ ਸਾਨੂੰ ਵੇਖ ਕੇ ਕਹਿੰਦੇ ਸਬਰ ਚਾਹ ਤੇ ਦਿਲ ਆਪਣਾ ਕਰ ਲਿਆ ਨਾ ਸਾਡੇ ਸਿਹਤ ਚ ਵੀ ਨੀ ਹੈ ਲਕਸ਼ਮੀ ਸਬਰ ਚਾਹ ਨਾਲ ਉਹ ਕਰੀਮ ਰੋਲ ਜੇ ਹੈ ਚਲੋ ਤੇ ਉੱਥੇ ਜਾ ਕੇ ਤੇ ਚਾਹ ਪਿਆ ਰਹੇ ਰਜ਼ਵਾਨ ਨੱਕ ਸਾਡਾ ਇੱਕ ਆਰਟਿਸਟ ਹੋਇਆ ਮੁੰਡਾ ਜੂਨੀਅਰ ਅੱਲਾ ਜ਼ਿੰਦਗੀ ਦੇ ਹੁਣ ਵੀ ਆਉਂਦਾ ਜਾਂਦਾ ਉਹ ਕਿਤੇ ਨਾ ਅਲਹਮਰਾ ਗਿਆ ਤੇ 2 ਨੰਬਰ ਹਾਲ ਚ ਨਾ ਕਸ਼ਮੀਰੀ ਸਾਹਿਬ ਸਾਹਮਣੇ ਬੈਠੇ ਨੇ ਕਹਿੰਦੇ ਕਿੱਧਰ ਕੀ ਡਰਾਮਾ ਕੋਈ ਨਹੀਂ ਨਾ ਵਿਹਲੇ ਰੱਖੋ ਜੀ ਇਹਨਾਂ ਨੂੰ ਵੀ ਆ ਗਏ ਨੇ ਹੈ ਆਪ ਪ੍ਰੋਡਿਊਸਰ ਸਰ ਆ ਗਏ ਨੇ ਜਦੋਂ ਕਿਤੋਂ ਕੰਮ ਨਹੀਂ ਮਿਲਦਾ ਤੇ ਉਦੋਂ ਗੁੱਲੂ ਬਾਦਸ਼ਾਹ ਰੱਖੋ ਇਹਨੂੰ ਵੀ ਡਰਾਮੇ ਚ ਇਹ ਡਰਾਮਾ ਮੁੱਕਿਆ ਅਗਲੇ ਡਰਾਮੇ ਚ ਫਿਰ ਰਜ਼ਵਾਨ ਨੱਕ ਉੱਤੇ ਫਿਰ ਰਿਹਾ ਤੇ ਉਹਨੂੰ ਵੇਖ ਰਹੇ ਕਿੱਧਰ ਆਪਣਾ ਲੱਭੋ ਅਸੀਂ ਵੀ ਵਿਹਲੇ ਹਾਂ ਆਪਣਾ ਵੀ ਲੱਭੋ ਅਸੀਂ ਵੀ ਵਿਹਲੇ ਹਾਂ ਚਲੋ ਹਾਲਾਂਕਿ ਵਿਹਲੇ ਮੀਨ ਕਿ ਉਹ ਆਪਣੀ ਮਰਜ਼ੀ ਨਾਲ ਹੀ ਕੰਮ ਕਰਦੇ ਮੈਂ ਆਪਣੀ ਲਾਈਫ ਚ ਬਹੁਤ ਆਬਦ ਕਸ਼ਮੀਰੀ ਸਾਹਿਬ ਇੱਕ ਐਸੇ ਐਕਟਰ ਵੇਖੇ ਨੇ ਜਿਹੜੇ ਡਰਾਮਾ ਮੁੱਕਣ ਤੱਕ ਡਰਾਮੇ ਦੀ ਪੇਮੈਂਟ ਜੇਬ ਚ ਰੱਖਦੇ ਹੁੰਦੇ ਸੀ ਡਰਾਮਾ ਮੁੱਕਣ ਤੱਕ ਡਰਾਮੇ ਦੀ ਪੇਮੈਂਟ ਜੇਬ ਚ ਰੱਖਦੇ ਹੁੰਦੇ ਜਿੱਥੇ ਪ੍ਰੋਡਿਊਸਰ ਨੇ ਗੱਲ ਕੀਤੀ ਫੜ ਗਏ ਆਪਣੇ ਪੈਸੇ ਐਸੇ ਜੀ ਦੱਸ ਅੱਲਾ ਉਹਨੂੰ ਜ਼ਿੰਦਗੀ ਦੇਵੇ ਸਾਡੇ ਵੱਡੇ ਭਰਾ ਨੇ ਉਹਨਾਂ ਨੇ ਮਤਲਬ ਸਾਨੂੰ ਜਿਵੇਂ ਬੈਕ ਦਾ ਸਟੇਜ ਰੋਟੀ ਚਾਹ ਪਾਣੀ ਸਾਜਨ ਮਹਿਫਲ ਦੌਰ ਦੇ ਵਿੱਚ ਬੜਾ ਕੁਛ ਕੀਤਾ ਉਹਨਾਂ ਨੇ ਬਾਬਾ ਗੁੱਗਾ ਜੀ ਬਾਬਾ ਗੁੱਗੂ ਸਾਜਨ ਔਰ ਸਖਾਵਤ ਕੇ ਬੜੇ ਭਾਈ ਹੈ ਯਾਨੀ ਕਿ ਇਹਨਾਂ ਦੋਵਾਂ ਦੇ ਵੱਡਾ ਭਰਾ ਹੈ ਤੇ ਹੋਰ ਮਜ਼ਾਈ ਆ ਨਹੀਂ ਵੈਸੇ ਵੀ ਦਰਵੇਸ਼ ਆਦਮੀ ਦਰਵੇਸ਼ ਆਦਮੀ ਜੀ ਉਹਨੇ ਬਾਅਦ ਰੱਬ ਨਾਲ ਲਾਈ ਉਹਨੇ ਤੇ ਗੱਲ ਇਹੋ ਜਿਹੀ ਕਰਦੇ ਨੇ ਇਹ ਉਹਨਾਂ ਦੀਆਂ ਗੱਲਾਂ ਤੁਹਾਨੂੰ ਸੁਣਾ ਰਹੇ ਸੀ ਹਾਂਜੀ ਤੁਸੀਂ ਕੀ ਕਰ ਰਹੇ ਸੀ ਬਾਬਾ ਗੋਗੇ ਨੂੰ ਵੀ ਨਾ ਥੋੜਾ ਜਿਹਾ ਤੇਰੀ ਮਰੀਦੀ ਦਾ ਸ਼ੌਕ ਹੈ ਬਾਬਾ ਹਾਂ ਫੈਸਲਾਬਾਦ ਅਸੀਂ ਠਹਿਰੇ ਆ ਉੱਥੇ ਨੈਸ਼ਨਲ ਰੋਡ ਵਿੱਚ ਤੇ ਉਹ ਇੱਕ ਸਾਡੇ ਜੂਨੀਅਰ ਸ਼ਗੀਰਦ ਨੇ ਆ ਕੇ ਦੱਸਿਆ ਕਿ ਬਾਬਾ ਜੀ ਉੱਧਰ ਤੇ
ਫਲਾਣੀ ਕੁੜੀ ਦੇ ਵਿੱਚ ਜਿੰਨ ਆ ਗਏ। ਅੱਛਾ, ਬਾਬੇ ਗੋਗੇ ਨੇ ਵਜ਼ੂ ਕੀਤਾ ਜੀ ਫੌਰੀ, ਮਾਸ਼ਾਅੱਲਾ। ਬਾਬੇ ਨੇ ਆਪਣੇ ਬੈਗ ਦੇ ਵਿੱਚੋਂ ਨਾ ਜੀ ਕੋਈ 21 ਦਾਣੇ ਵਾਲੀ ਤਸਬੀਹ ਕੱਢੀ। ਅੱਛਾ, ਐਡਾ ਐਡਾ ਦਾਣਾ ਆਉਂਦਾ ਉਹਦੇ ਤਬੀਅਤ ਦੇ ਹਿਸਾਬ। ਬਾਬੇ ਨੇ ਵਜ਼ੂ ਕੀਤਾ ਹੈ ਤੇ ਵਜ਼ੂ ਬਾਬੇ ਦਾ ਵੇਖ ਕੇ ਮੇਰਾ ਹਾਸਾ ਨਿਕਲ ਗਿਆ ਕਿ ਬਾਬੇ ਨੇ ਇਹ ਇਧਰੋਂ ਇਹ ਐਦਾਂ ਹੀ ਮੂੰਹ ਧੋਤਾ ਹੈ, ਹਜੇ ਸੁੱਕਾ ਹੈ। ਬਾਬੇ ਨੇ ਪੂਰਾ ਵਜ਼ੂ ਕੀਤਾ ਤੇ ਕੋਹਣੀਆਂ ਸੁੱਕੀਆਂ ਨੇ ਆਪਣੀਆਂ। ਬਾਬਾ ਜੀ ਵਜ਼ੂ ਕਰਕੇ ਤੇ ਸਿਰ ਤੇ ਟੋਪੀ ਰੱਖੀ, ਤਸਬੀਹ ਅੱਜ ਬੜੀ। ਮੈਨੂੰ ਕਹਿੰਦੇ ਸੋਹਣ ਖਾਂ ਆਓ ਬੇਟੇ। ਮੈਂ ਕਿਹਾ ਕਿੱਧਰ? ਕਹਿੰਦੇ ਬੱਚੀ ਇੱਕ ਪਰੇਸ਼ਾਨ ਹੈ ਜ਼ਰਾ, ਉਹਦਾ ਹੱਲ ਮੇਰੇ ਕੋਲ। ਮੈਂ ਕਿਹਾ ਚਲੋ ਜੀ। ਅੱਗੇ ਗਏ ਖਾਨ ਸਾਹਿਬ ਤੇ ਬੜੇ ਬੜੇ ਵੱਡੇ ਬੰਦੇ ਨੇ ਉਸ ਕੁੜੀ ਨੂੰ ਫੜਿਆ ਤੇ ਉਹ ਕਰ ਰਹੀ ਹੈ ਇਸ ਪੋਜੀਸ਼ਨ। ਮੈਂ ਰਾਵੀ ਇਸ ਗੱਲ ਦਾ। ਬਾਬਾ ਪਹੁੰਚਿਆ ਤੇ ਬਾਬਾ ਕਹਿੰਦਾ ਸੋਹਣ ਖਾਂ ਬੇਟੇ ਪਾਣੀ ਲੈ ਆਓ। ਮੈਂ ਪਾਣੀ ਫੌਰੀ ਗਲਾਸ 'ਚ ਫੜ ਕੇ ਅੱਗੇ ਰੱਖਿਆ। ਬਾਬਾ ਜੀ ਨੇ ਪੜ੍ਹਨਾ ਸ਼ੁਰੂ ਕੀਤਾ ਤੇ ਬਾਬਾ ਜੀ ਫੂਕ ਕੀ ਮਾਰ ਰਹੇ ਨੇ। ਨਾਲ ਛੱਟਾ ਮਾਰ ਰਹੇ ਨਾਲ ਤੇ ਪੜ੍ਹ ਰਹੇ ਨੇ। ਉਹ ਇੱਕ ਮੁਕਾਮ ਆਇਆ ਤੋ ਜਿਹਨਾਂ ਨੇ ਫੜਿਆ ਸੀ ਨਾ ਉਹਨਾਂ ਕੋਲ ਛਡਾ ਛਡੂ ਕੇ ਨਾ ਸਭਾ ਉਹਨੇ ਸਿੱਧੀ ਬਾਬੇ ਦੀ ਧੌਣ ਹੀ ਫੜ ਲਈ। ਉਹ ਬਾਬੇ ਦੀ ਧੌਣ ਫੜ ਲਈ ਤੇ ਬਾਬੇ ਨੇ ਦੋਵਾਂ ਹੱਥਾਂ ਨਾਲ ਉਹਦੇ ਹੱਥ ਫੜ ਲਏ ਤੇ ਬਾਬਾ ਫਿਰ ਛੱਟਾ ਨਾਲ ਪੜਾਈ ਤੇ ਬਾਬਾ ਉਹਨੂੰ ਕਹਿ ਰਿਹਾ ਚਲਾ ਜਾ, ਛੱਡ ਦੇ ਬੱਚੀ ਨੂੰ, ਨਲੈਕਾ ਗੱਦਿਆ ਚਲਾ ਜਾ। ਤੇ ਉਹ ਕੁੜੀ ਕਹਿ ਰਹੀ ਹੈ ਮੈਂ ਨੀ ਜਾਣਾ। ਬਾਬਾ ਕਹਿ ਰਿਹਾ ਛੱਡ। ਆਵਾਜ਼ ਵੀ ਨਹੀਂ ਬਦਲ ਰਹੀ। ਬਾਬਾ ਨਹੀਂ ਬਦਲੀ ਆਵਾਜ਼, ਕਹਿ ਰਹੀ ਮੈਂ ਨੀ ਜਾਣਾ। ਬਾਬਾ ਕਹਿ ਰਿਹਾ ਚਲਾ ਜਾ ਨਲੈਕਾ ਬੱਚੀ ਨੂੰ ਛੱਡ ਦੇ। ਉਹ ਕਹਿ ਰਹੀ ਮੈਂ ਨੀ ਜਾਣਾ। ਬਾਬੇ ਨੇ ਨਾ ਜੀ ਛੱਟੇ ਮਾਰ ਮਾਰ ਪੂਰਾ ਬੈੱਡ ਭੇਜਤਾ। ਕੁੱਤੇ ਨੇ ਬੋਤਲਾਂ ਪਾਣੀ ਦੀਆਂ ਖਾਲੀ ਹੋ ਗਈ ਛੱਟੇ ਮਾਰੇ। ਹੁਣ ਇੱਕ ਮੁਕਾਮ ਇਹ ਆ ਗਿਆ ਕਿ ਹੁਣ ਉਹ ਕੁੜੀ ਕਹਿ ਰਹੀ ਹੈ ਕਿ ਮੈਂ ਜਾਣਾ ਹੈ ਤੇ ਬਾਬਾ ਕਹਿ ਰਿਹਾ ਕਿੱਥੇ ਜਾਣੇ ਪਿਆਰਿਆ, ਹੁਣ ਤੇ ਅਸੀਂ ਤੈਨੂੰ ਆਪਣੇ ਬਸ ਚ ਕਰ ਲਿਆ। ਤੇ ਮੈਂ ਪਿੱਛੋਂ ਕਹਿ ਰਿਹਾ ਬਾਬਾ ਜੀ ਜਾਣਦੇ ਹੁਣ ਜਾ ਰਿਹਾ ਤੇ ਨਹੀਂ ਬੱਚਿਆ ਹੁਣ ਕਿੱਥੇ ਇਹਨੇ ਜਾਣਾ। ਮੈਂ ਕਿਹਾ ਜਾਣ ਦਿਓ ਬਾਬਾ ਜੀ ਬੱਚੀ ਤੇ ਈਜ਼ੀ ਹੋਵੇ। ਕਹਿੰਦਾ ਸਾਨੂੰ ਨਿਸ਼ਾਨੀ ਦੇ ਕੇ ਜਾ। ਬਾਬੇ ਨੇ ਬੂਹਾ, ਬਾਬੇ ਨੇ ਕਿਹਾ ਸੋਫਾ ਪਰਾਂ ਕਰ ਦਿਓ, ਇਹ ਬੂਹਾ ਖੋਲ ਦਿਓ। ਬਾਬਾ ਕਹਿੰਦਾ ਸਾਨੂੰ ਕੋਈ ਨਿਸ਼ਾਨੀ ਦੇ ਕੇ ਜਾ। ਬਾਬੇ ਨੇ ਇਹ ਬਾਂਹ ਛੱਡੀ ਏ ਸਭਾ ਦੀ, ਸਭਾ ਹੈ ਬੈੱਡ ਦੇ ਉੱਤੇ ਮੂਧੀ ਡਿੱਗ ਪਈ ਏ ਤੇ ਬੂਹਾ ਬੰਦ ਹੋਇਆ ਗੜਦਲ। ਇਹਦਾ ਮੈਂ ਰਾਵੀ ਹਾਂ, ਮੇਰੇ ਸਾਹਮਣੇ ਹੋਇਆ ਸਾਰਾ ਕੁਛ, ਠੀਕ ਹੈ ਜੀ। ਹੁਣ ਉੱਥੋਂ ਚਲੇ ਗਏ ਹਾਂ, ਇੱਕ ਬੰਦੇ ਨੂੰ ਬਾਬੇ ਨੇ ਦਿੱਤੇ ਨੇ ਬੱਤੀਆਂ ਬਣਾ ਕੇ, ਉਹ ਉਹਨਾਂ ਨੂੰ ਅੱਗ ਲਾ ਕੇ ਉਹਨਾਂ ਦੇ ਛਿੱਤਰ ਮਾਰ ਰਿਹਾ ਪੂਰੇ ਹੋਟਲ 'ਚ। ਉਹ ਕਿਤੇ ਲਵ ਕਰਦਾ ਸੀ ਉਹਨਾਂ ਪੂਰੇ ਹੋਟਲ ਦੇ ਵਿੱਚ ਉਹ ਬੱਤੀਆਂ ਦੇ ਉੱਤੇ ਛਿੱਤਰ ਮਾਰ ਰਿਹਾ। ਸਾਜਨ ਭਾਈ ਬਾਬੇ ਨੂੰ ਮੈਂ 7 ਦਿਨ ਬਾਅਦ ਫੋਨ ਕੀਤਾ, ਮੈਂ ਕਿਹਾ ਹਾਂਜੀ ਬਜ਼ੁਰਗੋ ਕੀ ਹਾਲ ਚਾਲ ਹੈ? ਕਹਿੰਦਾ ਸੋਹਣ ਖਾਂ ਉਹ ਬਿਮਾਰੀ ਭੈਣਾ ਗਰਕੀ ਜੋਗਾ। ਮੈਂ ਕਿਹਾ ਕੌਣ? ਕਹਿੰਦਾ ਜਿਹੜਾ ਸਭਾ ਚੋਂ ਕੱਢਿਆ। ਬਾਬਾ ਜੀ ਕੀ ਹੋਇਆ? ਕਹਿੰਦਾ ਸਾਨੂੰ ਕਹਿੰਦਾ ਮਿੱਠਾ ਖਵਾ। ਮੈਂ ਕਿਹਾ ਬਾਬਾ ਜੀ ਖਵਾਓ ਮਿੱਠਾ। ਕਹਿੰਦਾ ਸੋਹਣ ਖਾਂ ਅਸੀਂ ਖਵਾਤਾ ਤੇ ਉਹਨੇ ਨਹੀਂ ਜਾਣਾ। ਖੈਰ ਬਾਬਾ ਉਹਦੇ ਕੋਲ ਤੰਗ, ਮੈਂ ਵੀ ਹਾਲ ਚਾਲ ਹਾਲ ਚਾਲ ਪੁੱਛ ਕੇ ਨਾ ਬਾਬੇ ਨੂੰ ਬੰਦ ਕਰਤਾ। ਫਿਰ ਕੁਛ 7 ਕੁ ਦਿਨ ਬਾਅਦ ਫੋਨ ਕੀਤਾ, ਮੈਂ ਕਿਹਾ ਯਾਰ ਜੀ ਮਤਲਬ ਬਾਬਾ ਜੀ ਸਲਾਮਾਂ ਲੈ ਕੇ ਸੋਹਣ ਖਾਂ। ਮੈਂ ਕਿਹਾ ਯਾਰ ਮੌਲਾ ਬਾਬਾ ਰੋਣ ਲੱਗ ਪਿਆ, ਕੀ ਬਣ ਗਿਆ? ਸੋਹਣ ਖਾਂ ਉਹ ਬਿਮਾਰੀ ਪਹਿਣਾ ਪਿੱਛਾ ਨਹੀਂ ਛੱਡਦਾ। ਮੈਂ ਕਿਹਾ ਕੌਣ? ਕਹਿੰਦਾ ਜਿਹੜਾ ਸਭਾ। ਬਜ਼ੁਰਗੋ ਕੀ ਹੋਇਆ? ਬਾਬਾ ਉਦੋਂ ਰਹਿੰਦਾ ਸੀ ਨਾ ਜਿੱਥੇ ਉਹ ਬਾਬੇ ਦਾ ਇੰਜੀ ਖਾਨ ਸਾਹਿਬ ਕਮਰਾ, ਤੇ ਉਹ ਕਮਰੇ ਦੇ ਅੰਦਰ ਹੀ ਬਾਬਾ ਆਪਣੀ ਮੋਟਰਸਾਈਕਲ ਲੈ ਆਉਂਦਾ ਸੀ ਹੈ। ਤੇ ਉਹ ਹੁਣ ਮੋਟਰਸਾਈਕਲ ਦਾ ਨਾਂ ਬਾਬੇ ਨੇ ਮਲੰਗਣੀ ਰੱਖਿਆ। ਮੈਂ ਕਿਹਾ ਕੀ ਹੋਇਆ ਬਾਬਾ ਜੀ? ਕਹਿੰਦੇ ਸੋਹਣ ਖਾਂ ਸ਼ੋਅ ਤੋਂ ਵਾਪਸ ਗਏ ਆ ਪਿਆਰਿਆ, ਮਲੰਗਣੀ ਜਾ ਕੇ ਆਸਥਾਨੇ ਤੇ ਲਾਈ ਹੈ, ਉਹਦੇ ਨਾਲ ਹੀ ਸਾਡਾ ਆਸਣ ਹੈ, ਅਸੀਂ ਉੱਥੇ ਸੌ ਜਾਂਦੇ ਹਾਂ। ਅਸੀਂ ਲੰਮੇ ਪੈ ਗਏ ਹਾਂ, ਸਾਨੂੰ ਨੀਂਦ ਬੜੀ ਆਈ ਸੀ। ਤੇ ਮੈਂ ਕਿਹਾ ਫਿਰ ਬਾਬਾ ਜੀ? ਫਿਰ ਕੀ ਸੋਹਣ ਖਾਂ ਸਾਡੀ ਲੱਤ ਚੁੱਕ ਕੇ ਮਲੰਗਣੀ ਦੇ ਸਲੰਸਰ ਤੇ ਲਾ ਗਿਆ। ਕੌਣ ਬਾਬਾ ਜੀ? ਓਏ ਯਾਰ ਤੌਬਾ।
ਸਾਨੂੰ ਸਿਰਫ ਕੱਢਣਾ ਆਉਂਦਾ ਘੱਲਣਾ ਵੀ ਆਉਂਦਾ ਮੈਂ ਕਿਹਾ ਹੱਥ ਕਿਉਂ ਪਾਇਆ ਸੀ ਕਹਿੰਦੇ ਅਸੀਂ ਕਿਹਾ ਸ਼ਾਇਦ ਪੋਰਸ਼ਨ ਇੱਕ ਹੋ ਜਾਏ ਕਬਰਸਤਾਨ ਨਾ ਉਹ ਕੋ ਖਾਲੀ ਸੀ ਨਾ ਇੱਕ ਕਮਰਾ ਜਿਹਾ ਬਣਿਆ ਹੋਇਆ ਹੈ ਤੇ ਬਾਬਾ ਗੁਰੂਆ ਨਾ ਮੋਟਾ ਇਹ ਜਾ ਕੇ ਉੱਥੇ ਬਹਿ ਗਿਆ ਪੀਰ ਬਣ ਆਪ ਮੰਜੀ ਤੇ ਬੈਠਾ ਤੇ ਆਲੇ ਦੁਆਲੇ ਸਾਰੇ ਨਾ ਬੁੜੀਆਂ ਬੰਦੇ ਬੱਚੇ ਬੈਠੇ ਬਾਬਾ ਬਣੇ ਮੈਂ ਚਲਾ ਮੈਂ ਉੱਥੇ ਗਿਆ ਸੋਹਣਾ ਜੀ ਉੱਥੇ ਮੈਂ ਗਿਆ ਤੇ ਇਹ ਹੁਣ ਉੱਥੇ ਪੀਰ ਬਣ ਕੇ ਬੈਠਾ ਬਾਬਾ ਬਣ ਕੇ ਪੂਰਾ ਬੈਠਾ ਉਹ ਥੱਲੇ ਬੱਚੇ ਔਰਤਾਂ ਭਾਈ ਬਾਬੇ ਵਿੱਚ ਨਾਲ ਬੈਠੇ ਹੋਏ ਬਜ਼ੁਰਗ ਜਾਣੀ ਚਿੱਟੀ ਦਾੜੀ ਹੋਏ ਉਹ ਵੀ ਬੈਠੇ ਹੋਏ ਕਿਸੇ ਨੂੰ ਲਾਚਾ ਪਾਇਆ ਧੋਤੀ ਪਾਈ ਇਸ ਟਾਈਮ ਤੇ ਖੈਰ ਮੈਂ ਚਲਾ ਗਿਆ ਤੇ ਹੁਣ ਮੈਨੂੰ ਵੇਖ ਕੇ ਨਾ ਬਾਬੇ ਦਾ ਪੀਰ ਹੋਣਾ ਦਾ ਨਾ ਰੰਗ ਉੱਡਿਆ ਆਖਰੇਕਾਰ ਸਿੱਧਾ ਹੀ ਬਾਬੇ ਦੀ ਮੰਜੀ ਤੇ ਆ ਬੱਚਾ ਸਾਜਨ ਕੀ ਹਾਲ ਆ ਤੇ ਆ ਜਾ ਬਹਿ ਜਾ ਮਗਰ ਨਹੀਂ ਪੀਰਾ ਮੈਂ ਤੇਰੇ ਬਰਾਬਰ ਹੀ ਬਾਬਾ ਜੀ ਮੈਂ ਬਰਾਬਰ ਨਹੀਂ ਪੀਰਾ ਤੇਰੇ ਮੈਂ ਬਰਾਬਰ ਯਾਰ ਨਹੀਂ ਰਜ਼ਵਾਨ ਦਾ ਤੇ ਚੌਕਸ ਦਾ ਤਾਰਾ ਉਹ ਪੀਰਾ ਪਿਆ ਮੈਂ ਫਿਰ ਨਾਲ ਨਾ ਮੈਨੇਜ ਕਰਕੇ ਉੱਥੇ ਮੈਂ ਕਿਹਾ ਮੈਂ ਜਲਦੀ ਚਾਹੀ ਮੈਂ ਫੇਰ ਆ ਫੇਰ ਆ ਮੈਨੇ ਬਾਬੇ ਕੋਲੋਂ ਬੜੀ ਦੂਰੋਂ ਬਿਚਕੋਟ ਪਿੰਡ ਤੋਂ ਤੇ ਉਹਨੂੰ ਤਾਰਫ ਕੀ ਕਰਾ ਰਿਹਾ ਹੁਣ ਵਿੱਚੋਂ ਵਡਾਈ ਬਿਆਨ ਕਿ ਇਦੋਂ ਮੈਂ ਮੇਰੇ ਬੇਟੇ ਨੇ ਇਹ ਮੇਰਾ ਬੇਟਾ ਜਰਾ ਪਾਇਲਟ ਏ ਤੇ ਇਹ ਜਰਾ ਇਹ ਪੜ੍ਹਾਈ ਕਰ ਰਿਹਾ ਉਹ ਹੁਣ ਇੰਨੇ ਚ ਬਾਹਰੋਂ ਝਾੜੂ ਦੇਣ ਵਾਲੇ ਦੀ ਆਵਾਜ਼ ਆਈ ਕਹਿੰਦਾ ਬਜ਼ੁਰਗੋ ਜੇ ਪੜ੍ਹਾਈ ਛੜਾਈ ਹੋ ਗਈ ਤੇ ਕਿਰਾਇਆ ਵੀ ਦੇ ਦਿਓ ਉਸੇ ਟਾਈਮਿੰਗ ਚ ਕਹਿੰਦਾ ਬਜ਼ੁਰਗੋ ਜੇ ਪੜ੍ਹਾਈ ਛੜਾਈ ਹੋ ਗਈ ਤੇ ਕਿਰਾਇਆ ਵੀ ਦੇ ਬਾਬਾ ਗੋਗਾ ਸਾਨੂੰ ਤੇ ਖਾਣੇ ਦਾ ਬਹੁਤ ਮਜ਼ਾ ਆਇਆ ਭੈਣ ਤੇ ਭਰਾ ਵਾਕਈ ਸ਼ਲਜਮ ਗੋਸ਼ ਬਹੁਤ ਅੱਛਾ ਬਣਿਆ ਸੀ ਸਾਹਿਬ ਸਾਹਿਬ ਤੁਸੀਂ ਜੀ ਜਫਰੀ ਸਾਹਿਬ ਨੇ ਬਹੁਤ ਅੱਛਾ ਖਾਣਾ ਬਣਾਇਆ ਜੀ ਕਿਉਂਕਿ ਸਾਡੇ ਭਰਾ ਵੀ ਨੇ ਸਮਝ ਲਓ ਕਿ ਅਸੀਂ ਇਸ ਸ਼ੋਬਿਜ਼ ਦੇ ਵਿੱਚ ਇਕੱਠੇ ਹੀ ਇੰਟਰ ਹੋਏ ਹਾਂ ਤੇ ਰੱਬ ਦਾ ਤਰਸ ਹੁਣ ਤੁਹਾਡਾ ਪਿਆਰ ਮਿਲਿਆ ਅਤੇ ਅੱਲਾ ਪਾਕ ਨੇ ਆਪਣੀਆਂ ਰਹਿਮਤਾਂ ਫਰਮਾਤੀ ਹੈ ਜੀ ਅਤੇ ਮਾਸ਼ਾਅੱਲਾ ਲੰਗਰ ਇਹਨੇ ਬਹੁਤ ਸੋਹਣਾ ਪਕਾਇਆ ਬਹੁਤ ਖੂਬਸੂਰਤ ਔਰ ਇਨਸ਼ਾਅੱਲਾ ਮੈਂ ਵਕਤਨ ਫਵਕਤਨ ਇਨਸ਼ਾਅੱਲਾ ਆਪਣੇ ਭਰਾ ਕੋ ਪਾਉਂਦਾ ਰਹਾਂ ਇਨਸ਼ਾਅੱਲਾ ਜਿਹੜਾ ਗੋਂਗਲੂ ਗੋਸ਼ਤ ਦੇ ਵਿੱਚ ਖਾਨ ਸਾਹਿਬ ਹੈ ਜਿਹੜਾ ਜਗ੍ਹਾ ਜਗ੍ਹਾ ਦੇ ਉੱਤੇ ਪੂਰੇ ਹੈ ਡੋਂਗੇ ਦੇ ਵਿੱਚ ਹੈ ਕਲਵੰਜੀ ਦੀ ਜਿਹੜੀ ਕਢਾਈ ਕੀਤੀ ਹੋਈ ਹੈ ਸੁਭਾਨ ਅੱਲਾਹ ਇਹਦਾ ਵੀ ਬੜਾ ਮਜ਼ਾ ਹਰੀਆਂ ਮਿਰਚਾਂ ਦਾ ਇੱਕ ਹੋਰ ਮਜ਼ਾ ਹੈ ਜੀ ਉੱਤੋਂ ਧਨੀਏ ਨੇ ਬੋਟੀ ਨੂੰ ਜਿਹੜਾ ਵਲੇਟਾ ਪਾਇਆ ਹੈ ਮੈਂ ਕਹਿੰਦਾ ਜੀ ਬਹੁਤ ਮਿਹਰਬਾਨੀ ਜ਼ਫਰੀ ਖਾਨ ਸਾਹਿਬ ਨੇ ਸਾਨੂੰ ਅੱਜ ਇੱਥੇ ਇਨਵਾਈਟ ਕੀਤਾ ਮੈਂ ਇਹਨਾਂ ਦਾ ਮਸ਼ਹੂਰ ਹਾਂ ਬੜੇ ਵੱਡੇ ਭਾਈ ਨੇ ਸਾਡੇ ਤੇ ਸਾਡੀ ਬੜੀ ਰਹਿਨਮਾਈ ਕਰਦੇ ਨੇ ਇਨਸ਼ਾਅੱਲਾ ਅੱਲਾ ਪਾਕ ਇਹਨਾਂ ਦੇ ਰਿਜ਼ਕ 'ਚ ਬਰਕਤ ਅਤਾ ਫਰਮਾਏ ਜੀ ਸਾਡਾ ਨਿਊ ਆਰਟਿਸਟ ਹੈ ਮੁੰਡਾ ਫਾਕ ਬਹੁਤ ਹੀ ਅੱਛਾ ਖਾਨ ਸਾਹਿਬ ਤੁਸੀਂ ਖਾਣਾ ਬਣਾਇਆ ਯਕੀਨ ਕਰੋ ਕਿ ਇੰਨਾ ਘਰ ਨਹੀਂ ਮਜ਼ਾ ਆਉਂਦਾ ਜਿੰਨਾ ਤੁਹਾਡੇ ਕੋਲ ਆ ਗਿਆ ਇਹ ਕਿਉਂਕਿ ਇਹਦੇ ਚ ਚਾਹਤ ਬਹੁਤ ਸੀ ਤੇ ਤੇਰੇ ਘਰ ਦੇ ਤੁਹਾਨੂੰ ਪਸੰਦ ਨਹੀਂ ਕਰਦੇ ਕੋਈ ਨੀ ਖਾਨ ਸਾਹਿਬ ਮਾਸ਼ਾਅੱਲਾ ਜਿਹੜਾ ਗੱਲਾਂ ਤਲਾ ਜ਼ਿਆਦਾ ਦੇ ਤੁਹਾਨੂੰ ਮਾਸ਼ਾਅੱਲਾ ਬਿਹਤਰੀ ਸਾਰਾ ਸਾਰਾ ਕੁਛ
ਚਾਵਲ ਆਟੇ ਮੈਂ ਕਦੀ ਖਾਧੇ ਨਾ ਸਾਢੇ ਪੰਜ ਮੈਂ ਕਦੀ ਖਾਂਦੇ ਵੇਖਿਆ ਮੈਨੂੰ ਤਕਰੀਬਨ 3 ਮਹੀਨੇ ਹੋ ਗਏ ਨਾ ਨਾਲ ਚਾਵਲ ਖਾਂਦੇ ਨਹੀਂ ਹੈ ਬਿਲਕੁਲ ਹੀ ਨਹੀਂ ਖਾਂਦੇ ਅੱਜ ਖਾਧੇ ਅੱਜ ਮੈਂ ਵੇਖ ਕੇ ਹੈਰਾਨ ਹੋ ਗਿਆ ਚਾਵਲ ਖਾ ਗਏ ਨੇ ਹਾਂਜੀ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ ਬੜਾ ਪਿਆਰ ਸਭ ਦਾ ਬੜਾ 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 ਥੈਂਕ ਯੂ ਤੇ ਆਪਣੇ ਘਰਾਂ ਚ ਇਸ ਤਰ੍ਹਾਂ ਮਜ਼ੇ ਮਜ਼ੇ ਦੇ ਖਾਣੇ ਬਣਾ ਕੇ ਆਪ ਵੀ ਖਾਓ ਆਪਣੇ ਬੱਚਿਆਂ ਨੂੰ ਆਪਣੇ ਵੱਡਿਆਂ ਨੂੰ ਖਾਓ ਮਹਿਫਲਾਂ ਸਜਾਓ ਹੱਸੋ ਖੇਡੋ ਤੇ ਲਾਫਟਰ ਇਜ਼ ਅ ਬੈਸਟ ਮੈਡੀਸਨ ਹੱਸਦੇ ਰਹੋ ਬਿਮਾਰੀਆਂ ਤੋਂ ਦੂਰ ਰਹੋ ਅੱਲਾ ਹਾਫਿਜ਼ ਅੱਲਾ ਹਾਫਿਜ਼